ਲੋਕ ਕਨਫਿਊਜ਼ਡ ਨੇ ਕਿ ਇਮੀਗ੍ਰੇਸ਼ਨ ਦੀ ਕੈਨੇਡਾ ਨੂੰ ਸੱਚੀ 'ਚ ਲੋੜ ਹੈਗੀ ਹੈ ਕਿ ਨਹੀਂ ਹੈਗੀ। ਇਮੀਗ੍ਰੇਸ਼ਨ ਮਿਨਿਸਟਰ ਨੇ ਇੱਕ ਬਹੁਤ ਵੱਡਾ ਅਨਾਉਂਸਮੈਂਟ ਕੀਤਾ ਸੀ। ਉਹਦਾ ਹੈਡਲਾਈਨ ਇਹ ਸੀ ਕਿ ਗਵਰਨਮੈਂਟ plan to reduce immigration. In Canada ਵਿੱਚ ਜੋ skilled labor ਹੈਗੇ ਨੇ 80% is fueled by immigration. Natural Canadian population, it's on the decline. ਉਹ ਘਟ ਰਿਹਾ। ਜਿੰਨੇ ਰਿਐਕਸ਼ਨਸ ਆਏ ਨੇ ਉਸ ਤੋਂ ਐਂ ਲੱਗ ਰਿਹਾ ਇਮੀਗ੍ਰੇਸ਼ਨ ਕਦੇ ਵੀ ਕੈਨੇਡਾ 'ਚ ਬੰਦ ਨਹੀਂ ਹੋਣੀ। ਬਲੈਂਕਟਲੀ ਜਾਂ ਇਸ ਤੋਂ ਵੀ ਹੋਰ ਨੰਬਰ ਘਟਾ ਸਕਦੀ ਹੈ ਗਵਰਨਮੈਂਟ। It's impossible. That will destroy everything. ਜੋ ਲਾਸਟ ਥਰਸਡੇ ਉਹਨੇ ਅਨਾਉਂਸ ਕੀਤਾ ਸੀ ਉਹਦੇ ਵਿੱਚ ਬੇਸਿਕਲੀ ਐਕਸਕਿਊਜ਼ ਇਹ ਸੀ ਕਿ ਅਫੋਰਡੇਬਿਲਿਟੀ। ਗਵਰਨਮੈਂਟ ਨੇ ਇਹ ਵੀ ਇਸ਼ਾਰਾ ਦਿੱਤਾ ਸੀ express entry ਦੇ ਵਿੱਚ ਜ਼ਿਆਦਾ ਫੋਕਸ ਇਨ ਕੈਨੇਡਾ ਐਪਲੀਕੈਂਟਸ ਮਤਲਬ ਕੈਨੇਡੀਅਨ ਐਕਸਪੀਰੀਅੰਸ ਕਲਾਸ ਇੱਥੇ ਫੋਕਸ ਹੋਊਗਾ। ਪ੍ਰਾਈਮ ਮਿਨਿਸਟਰ ਨੇ ਯੂਜ਼ ਕੀਤੀ ਸੀ ਵੀ ਵਾਂਟ ਆਰ ਇਕਨੋਮੀ ਟੂ ਕੈਚ ਅਪ। Well, who's going to make the houses, man? Honestly, construction industry is so many open work permit holders or temporary residents. The housing crisis isn't because of immigration, it's because of bad policy and the lack of foresight. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸਾਡੀ ਗੱਲਬਾਤ ਚੱਲ ਰਹੀ ਹੈ ਇਮੀਗ੍ਰੇਸ਼ਨ ਲਾਇਰ ਜਤਿਨ ਸ਼ੋਰੀ ਜੀ ਨਾਲ। ਲੇਟੈਸਟ ਜੋ ਅਨਾਉਂਸਮੈਂਟਸ ਫੈਡਰਲ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ। ਸ਼ੋਰੀ ਜੀ ਸਵਾਗਤ ਹੈ। Good morning, Shub. ਜਤਿਨ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਸਮਝਣਾ ਚਾਹਾਂਗੇ ਅਨਾਉਂਸਮੈਂਟਸ ਤੇ ਤਾਂ ਆਉਣੀ ਆ ਬਟ ਉਸਦੇ ਜਿਹੜੇ ਰਿਐਕਸ਼ਨਸ ਆਏ ਨੇ ਅਨਾਉਂਸਮੈਂਟ ਤੋਂ ਬਾਅਦ ਉਸ 'ਤੇ ਉੱਤੇ ਪਹਿਲਾਂ ਆਉਣੇ ਆ। ਸਾਰੇ ਕਿਤੇ ਨੈਰੇਟਿਵ ਹੈ ਇਮੀਗ੍ਰੇਸ਼ਨ ਘਟਣੀ ਚਾਹੀਦੀ ਹੈ ਅਤੇ ਜਦੋਂ ਸਰਕਾਰ ਨੇ ਅਨਾਉਂਸਮੈਂਟ ਕਰ ਦਿੱਤੀ ਫਿਰ ਇੱਕਦਮ ਹੀ ਐਡਵੋਕੇਸੀ ਗਰੁੱਪਸ ਆ ਗਏ ਨੇ ਅਤੇ ਇੱਕਦਮ ਹੀ ਥਿੰਕ ਟੈਂਕਸ ਅੱਗੇ ਆ ਗਏ ਨੇ ਵੀ ਜੋ ਸਰਕਾਰ ਕਰ ਰਹੀ ਹੈ ਗਲਤ ਕਰ ਰਹੀ ਹੈ। ਇਨਫੈਕਟ ਬਿਜ਼ਨਸ ਕਮਿਊਨਿਟੀ ਦੇ ਵੀ ਲੋਕ ਆਏ ਨੇ ਜੋ ਲੌਬਿੰਗ ਕਰਦੇ ਸੀਗੇ ਵੀ ਇਮੀਗ੍ਰੇਸ਼ਨ ਵਧਾਉਣੀ ਚਾਹੀਦੀ ਹੈ। ਤਾਂ ਲੋਕ ਕਨਫਿਊਜ਼ਡ ਨੇ ਕਿ ਇਮੀਗ੍ਰੇਸ਼ਨ ਦੀ ਕੈਨੇਡਾ ਨੂੰ ਸੱਚੀ 'ਚ ਲੋੜ ਹੈਗੀ ਹੈ ਕਿ ਨਹੀਂ ਹੈਗੀ। ਬਾਈ ਨਾਓ ਸਾਰੇ ਜਾਣਦੇ ਨੇ ਕਿ ਇਮੀਗ੍ਰੇਸ਼ਨ ਮਿਨਿਸਟਰ ਨੇ ਇੱਕ ਬਹੁਤ ਵੱਡਾ ਅਨਾਉਂਸਮੈਂਟ ਕੀਤਾ ਸੀ ਲਾਸਟ ਵੀਕ ਕਿ ਉਹ ਇਮੀਗ੍ਰੇਸ਼ਨ ਨੰਬਰਸ ਨੂੰ ਘਟਾਉਣਾ ਚਾਹੁੰਦੇ ਨੇ। ਮਤਲਬ ਚਾਹੁੰਦੇ ਨਹੀਂ ਕਿ ਇਹ ਪੂਰਾ ਸਾਲ ਵਿੱਚ ਇਸ਼ਾਰੇ ਦੇ ਰਹੇ ਸੀ ਕਿ ਘਟਾਵਾਂਗੇ। ਸੋ ਆਈ ਥਿੰਕ ਗੱਲ ਇੱਦਾਂ ਬਣ ਗਿਆ ਕਿ ਲਾਸਟ ਵੀਕ ਸਾਨੂੰ ਹੁਣ ਫਾਈਨਲੀ ਪੂਰਾ ਜੋ ਲਾਈਕ ਤਸਵੀਰ ਹੈਗੇ ਜੋ ਫੋਟੋ ਹੈਗੇ ਨਾਓ ਵੀ ਅੰਡਰਸਟੈਂਡ ਕਿ ਉਹਨਾਂ ਦੇ ਨੰਬਰਸ ਕੀ ਹੈਗੇ ਨੇ, ਉਹ ਕਿਹੜੀ ਪ੍ਰੋਗਰਾਮਸ ਨੂੰ ਟਾਰਗੇਟ ਕਰ ਰਹੇ ਨੇ। ਫੋਰ ਐਗਜ਼ਾਮਪਲ ਇੰਟਰਨੈਸ਼ਨਲ ਸਟੂਡੈਂਟਸ, ਵਰਕ ਪਰਮਿਟ ਹੋਲਡਰਸ, ਕੀ ਘਟਾਉਣ ਦਾ ਮਤਲਬ ਅਸੀਂ ਕਹਿੰਦੇ ਨੇ ਗੋਲਸ ਕੀ ਹੈਗੇ ਨੇ। ਸੋ ਆਫ ਕੋਰਸ ਨੈਚੁਰਲੀ ਹੁਣ ਐਡਵੋਕੇਸੀ ਗਰੁੱਪਸ, ਥਿੰਕ ਟੈਂਕਸ ਜਿੱਦਾਂ ਤੁਸੀਂ ਸਮਝਾ ਰਹੇ ਸੀ ਉਹਨਾਂ ਨੂੰ ਹੁਣ ਬੇਸਿਕਲੀ ਫੁੱਲ ਪਿਕਚਰ ਤਾਂ ਪਤਾ ਲੱਗ ਗਿਆ। ਹੁਣ ਆਪਣਾ ਜੋ ਵੀ ਅਟੈਕ ਪਲਾਨ ਹੈਗਾ ਉਹ ਸ਼ੁਰੂ ਕਰ ਸਕਦੇ ਨੇ। ਇਟਸ ਨੋਰਮਲ। ਆਈ ਐਮ ਨਾਟ ਸ਼ੌਕਡ ਕਿ ਲੋਕ ਇੱਦਾਂ ਸੋਚ ਰਹੇ ਕਿ ਕੈਨੇਡਾ ਵਿੱਚ ਇਹ ਹੁਣ ਇੱਕ ਕਲਚਰ ਬਣ ਗਿਆ ਕਿ ਕੈਨੇਡਾ ਵਿੱਚ ਸ਼ਾਇਦ ਉਹ ਇਮੀਗ੍ਰੇਸ਼ਨ ਨਹੀਂ ਚਾਹੁੰਦੇ ਨੇ ਜਾਂ ਇਮੀਗ੍ਰੇਸ਼ਨ ਇੱਕ ਪ੍ਰੋਬਲਮ ਬਣ ਗਿਆ ਕੈਨੇਡਾ ਵਿੱਚ, ਰਾਈਟ। ਜੋ ਬਾਹਰ ਬੈਠੇ ਨੇ ਅੰਦਰ ਦੇਖ ਰਹੇ ਨੇ ਦੇਰਸ ਕੈਨੇਡਾ, US, ਆਸਟ੍ਰੇਲੀਆ, ਆਲ ਦੀਸ ਕੰਟਰੀਜ਼ ਜਿਹਦੇ ਨਾਲ ਅਸੀਂ ਕੰਪੀਟੀਸ਼ਨ ਵਿੱਚ ਹੈਗੇ ਨੇ ਕਿ ਹੁਣ ਲੋਕ ਇਹ ਸੋਚਾਂਗੇ ਕਿ ਦੇਖੋ ਹੁਣ ਕੈਨੇਡਾ ਨੇ ਇੱਕ ਹੁਣ ਕਲੀਅਰਲੀ ਇਹ ਗੱਲ ਬਣਾਤਾ ਕਿ ਇਮੀਗ੍ਰੇਸ਼ਨ ਉਹ ਨਹੀਂ ਚਾਹੁੰਦੇ ਨੇ। And of course, I don't know if that's the real idea on the ground, but generally speaking, ਇਹ ਜੋ policy announcement ਉਹਨਾਂ ਨੇ ਬਣਵਾਇਆ ਸੀ is very interesting ਕਿਉਂਕਿ ਉਹਦਾ headline ਇਹ ਸੀ ਕਿ government plan to reduce immigration. So naturally ਲੋਕਾਂ ਨੂੰ ਇੱਦਾਂ ਲੱਗੂਗਾ ਕਿ ਇਮੀਗ੍ਰੇਸ਼ਨ ਹੁਣ ਇੱਕ ਸ਼ਾਇਦ ਪ੍ਰੋਬਲਮ ਹੈਗੀ ਆ ਕੈਨੇਡਾ ਵਿੱਚ। ਕੈਨੇਡਾ ਦੀ ਬਹੁਤ ਮਾੜੀ ਚੀਜ਼ ਆ। ਯਾ ਬੇਸਿਕਲੀ। ਸੋ ਇਹਦੇ ਨਾਲ ਜੋ ਅਸੀਂ ਦੇਖ ਰਹੇ ਹਾਂ ਹੁਣੀ ਜਰਮਨ ਦੇ ਜਿਹੜੇ ਚਾਂਸਲਰ ਨੇ ਜਾਂ ਪ੍ਰੈਜ਼ੀਡੈਂਟ ਨੇ ਉਹ ਗਏ ਇੰਡੀਆ ਅਤੇ ਉੱਥੇ ਉਹਨਾਂ ਨੇ 20,000 ਤੋਂ 90,000 ਤੱਕ ਲਿਮਿਟ ਕਰ ਦਿੱਤੀ। ਆਈਂ ਕਰਕੇ ਅਸੀਂ ਆਸਟ੍ਰੇਲੀਆ ਦਾ ਵੀ ਦੇਖ ਰਹੇ ਹਾਂ ਵੀ ਉਹ ਵੀ ਵਧਾ ਰਹੇ ਨੇਗੇ। ਆਈ ਨਹੀਂ ਵੀ ਉੱਥੇ ਇਮੀਗ੍ਰੈਂਟਸ ਨਹੀਂ ਜਾ ਰਹੇ ਹੈਗੇ, ਉਹ ਤਾਂ ਪਹਿਲਾਂ ਤੋਂ ਕੰਸਟੈਂਟਲੀ ਜਾ ਰਹੇ ਨੇ। ਸ਼ਾਇਦ ਕੈਨੇਡਾ ਦੇ ਲੈਵਲ ਦੇ ਨਾ ਹੋਣ ਬਟ ਜੇ ਕੈਨੇਡਾ ਹੁਣ ਰਿਸਟ੍ਰੇਨ ਕਰਦਾ ਜਾਂ ਆਪਣੇ ਨੰਬਰਸ ਘਟਾਉਂਦਾ ਤਾਂ ਜਿਹੜਾ ਵਰਲਡ ਦਾ ਜਾਂ ਵੈਸਟ ਦਾ, ਯੂਰੋਪੀਅਨ ਕੰਟਰੀਜ਼ ਦਾ ਸਾਰਾ ਜ਼ੋਰ ਲੱਗਿਆ ਹੋਇਆ ਕਿ ਅਸੀਂ ਬੈਸਟ ਟੈਲੈਂਟ ਨੂੰ ਰਿਕਰੂਟ ਕਰ ਲਈਏ ਤਾਂ ਉਹ ਕੰਪੀਟੀਸ਼ਨ, ਉਹ ਗੇਮ ਦੇ ਵਿੱਚ ਅਸੀਂ ਪਿੱਛੇ ਨਹੀਂ ਰਹਿ ਜਾਂਗੇ। ਇੱਕ ਆਰਗੇਨਾਈਜੇਸ਼ਨ ਹੈਗੇ ਨੇ ਉਹਦਾ ਨਾਮ ਹੈਗਾ ਕਾਨਫਰੰਸ ਬੋਰਡ ਆਫ ਕੈਨੇਡਾ। ਉਹਨਾਂ ਨੇ ਇੱਕ ਇਮੀਗ੍ਰੇਸ਼ਨ ਸਟ੍ਰੈਟਜੀ ਮਤਲਬ ਇੱਕ ਪਲਾਨ ਰਿਪੋਰਟ ਹੁੰਦੀ ਹੈ, ਰਾਈਟ, ਦੇਅਰ ਆਬਜ਼ਰਵੇਸ਼ਨਸ ਐਂਡ ਸੁਜੈਸ਼ਨਸ। ਉਹਦੇ ਵਿੱਚ ਇਹਨਾਂ ਨੇ ਇੱਕ ਗੱਲ ਲਿਖਿਆ ਸੀ ਕਿ ਕੈਨੇਡਾ ਵਿੱਚ ਜੋ ਸਕਿਲਡ ਲੇਬਰ ਹੈਗੇ ਨੇ 80% is fueled by immigration. So naturally ਜੇ ਅਸੀਂ world view ਦੇਖਦੇ ਨੇ, global view, we are always in competition, especially with US and Australia. ਜਿੱਥੇ skilled labor ਦਾ ਬਹੁਤ ਜ਼ਰੂਰੀ ਆ, right? Naturally ਸਾਡਾ ਜੋ population ਹੈਗੇ ਆ, just natural Canadian population, it's on the decline. ਉਹ ਘਟ ਰਿਹਾ. So naturally immigration is a huge part of
ਸਾਡਾ ਜੋ ਅਸੀਂ ਕਹਿੰਦੇ ਨੇ growth strategy ਜੇ ਅਸੀਂ proper educated even skilled it's not just education ਜੋ ਬੰਦੇ ਕੋਲ university degrees ਹੈਗੇ ਨੇ ਜਾਂ ਉਹਨਾਂ ਦੇ ਕੋਲ master's degrees ਹੈਗੇ ਨੇ ਉਹ ਵੀ ਬੰਦੇ ਚਾਹੀਦੇ ਨੇ ਜੋ labor ਕੰਮ ਵਿੱਚ ਕਰਨ ਨੂੰ ਤਿਆਰ ਹੈਗੇ ਨੇ of course I know ਕਿ ਜੋ listeners ਹੈਗੇ ਨੇ ਉਹ ਬਹੁਤ closely immigration ਦਾ ਜੋ news ਹੁੰਦੀ ਹੈ ਉਹ follow ਕਰਦੇ ਨੇ and ਮੇਰਾ ਇਹ observation ਹੋਇਆ ਸੀ pretty much ਪਿਛਲੇ 2 ਹਫ਼ਤੇ ਵਿੱਚ ਸਾਡਾ ਜੋ immigration programs ਹੈਗੇ ਨੇ ਜੋ rules ਹੈਗੇ ਨੇ ਜੇ ਤੁਸੀਂ for example post graduation open work permit in the future ਤੁਸੀਂ ਇਹ ਚਾਹੁੰਦੇ ਨੇ these and family separation ਹੁਣ ਕੋਈ families ਨੂੰ spousal open work permits ਨਹੀਂ ਮਿਲਣਾ right depending on the situation ਕਿ ਅਸੀਂ ਹੁਣ ਥੋੜਾ ਜਿਹਾ US policies ਦੇ ਨੇੜੇ ਆ ਰਹੇ ਨੇ ਥੋੜਾ ਜਿਹਾ ਆਸਟ੍ਰੇਲੀਆ ਦਾ policies ਦੇ ਨੇੜੇ ਆ ਰਹੇ ਨੇ ਕਿਉਂਕਿ ਆਸਟ੍ਰੇਲੀਆ ਵਿੱਚ US ਵਿੱਚ ਇਹ ਸੇਮ ਚੀਜ਼ਾਂ ਹੁੰਦੇ ਨੇ ਜਿੱਥੇ specific ਕੰਮ ਜੋ ਬੰਦੇ ਸਪੈਸਿਫਿਕ ਕੰਮ ਕਰ ਰਹੇ ਨੇ ਉਹਨਾਂ ਨੂੰ spousal open work permit visa ਮੌਕਾ ਮਿਲ ਸਕਦਾ for their husband or wife whereas for many other people ਜੇ ਤੁਸੀਂ ਇੱਥੇ ਸਟੱਡੀਜ਼ ਕਰਨਾ ਚਾਹੁੰਦੇ ਤੁਸੀਂ ਬਸ ਸਟੱਡੀਜ਼ ਕਰਨ ਵਾਸਤੇ ਆ ਸਕਦੇ ਹੋ ਤੁਸੀਂ ਆਪਣੇ ਫੈਮਿਲੀ ਨੂੰ ਘਰੇ ਛੱਡੋ ਜਾਂ ਕੰਮ ਕਰਨ ਨੂੰ ਆ ਰਹੇ ਨੇ ਤੁਸੀਂ ਆਪਣੇ ਫੈਮਿਲੀ ਨੂੰ ਘਰੇ ਛੱਡੋ ਸਾਡੇ ਹੁਣ ਜੋ immigration policy ਹੈਗੀ ਹੈ it's become very reactive not proactive and jo changes I see for example study permits right okay and then hun ke je tusi study permit to baad tusi open work post graduation open work permit karana chaਹੁੰਦੇ ਨੇ if you're doing a diploma course or certificate course studies karna chahiye in specific industries agriculture construction trade transport science technology engineering mathematics je tusi is field ਵਿੱਚ studies ਕਰਦੇ ਨੇ ਫਿਰ ਤੁਹਾਨੂੰ open work permit ਮਿਲ ਸਕਦੀ ਹੈ and I actually think that's a good policy but it's too late or at least it should have been implemented earlier because of course the matlab ਇਹ ਹੁੰਦਾ ਕਿ ਸਰਕਾਰ ਨੇ identify ਕੀਤਾ ਕਿ ਕਿਹੜੇ industries Canada ਵਿੱਚ ਕਿਹੜੇ industries ਵਿੱਚ ਬੰਦੇ ਦਾ ਜ਼ਰੂਰੀ ਆ and ਉਹ training ਅਸੀਂ international students ਦੇ ਨਾਲ for sure ਸ਼ੁਰੂ ਕਰ ਸਕਦੇ ਨੇ they are naturally the future we have so many international students you know ਜੇ ਅਸੀਂ ਪਿਛੇ 3-4 ਸਾਲ ਅਸੀਂ ਦੇਖਦੇ ਨੇ why are ਜੋ schools ਹੈਗੇ ਨੇ ਉਹ ਲੱਖ you know medical office assistant ਜਾਂ business administration diplomas ਉਹ ਬਸ ਨਿਕਾਲ ਰਹੇ ਨੇ they're making money that's all it is ਕੋਈ strategy ਨਹੀਂ ਸੀ strategy is here now but at what cost right it's the impression of the population now and when racism ਵੀ ਗੱਲਾਂ ਹੁਣ ਸ਼ੁਰੂ ਹੋ ਰਹੇ ਨੇ I mean it's really bad and I mean I'm obviously not a supporter I'm very pro immigration but ਸ਼ੁਰੂ ਤੋਂ ਮੈਨੂੰ ਇਦਾਂ ਲੱਗ ਰਿਹਾ ਕਿ ਕੋਈ strategy ਨਹੀਂ ਸੀ ਜੇ ਅਸੀਂ 3-4 ਸਾਲ ਪਿੱਛੇ ਦੇਖਦੇ ਨੇ right ਹੁਣ ਤਾਂ ਪਤਾ ਲੱਗ ਰਿਹਾ ਕਿ ਇਹਦਾ effect ਕੀ ਹੋਇਆ ਸੀ but now it's just bad execution ਜਿੰਨੇ ਰਿਐਕਸ਼ਨਸ ਆਏ ਨੇ ਉਸ ਤੋਂ ਐਂ ਲੱਗ ਰਿਹਾ ਇਟ ਅਪੀਅਰਸ ਕਿ ਇਮੀਗ੍ਰੇਸ਼ਨ ਕਦੇ ਵੀ ਕੈਨੇਡਾ 'ਚ ਬੰਦ ਨਹੀਂ ਹੋਣੀ ਨੰਬਰਸ ਫਲਕਚੁਏਟ ਕਰ ਸਕਦੇ ਉੱਤੇ ਥੱਲੇ ਡੂ ਯੂ ਆਲਸੋ ਫੀਲ ਦ ਸੇਮ ਇਰਰਿਸਪੈਕਟਿਵ ਆਫ ਗਵਰਨਮੈਂਟਸ ਕੋਈ ਮਰਜ਼ੀ ਗਵਰਨਮੈਂਟ ਆ ਜੇ ਬਲੈਂਕਟਲੀ ਜਾਂ ਇਸ ਤੋਂ ਵੀ ਹੋਰ ਨੰਬਰ ਘਟਾ ਸਕਦੀ ਹੈ ਗਵਰਨਮੈਂਟ anything is possible man like of course Joseph says yeah of course immigration to hoga hamesha we are a country that is very uniquely dependent on immigration JSE so I mean ਹੁਣ ਤਾਂ ਉਹਨਾਂ ਨੇ announcement ਕੀਤਾ ਸੀ ਕਿ ਕਿੰਨੇ PRs ਉਹ ਬਣਾਉਣਾ ਚਾਹੁੰਦੇ ਨੇ next year right 25 ਦੇ ਵਿੱਚ generally speaking so let's say 4 ਲੱਖ ਅਸੀਂ PRs ਚਾਹੁੰਦੇ ਨੇ according to this government ਜੇ ਅਸੀਂ US ਦੇਖਦੇ ਨੇ ਉਹਨਾਂ ਦਾ ਹੁਣ ਜੋ population size ਹੈਗੇ they're almost 10 times our size right almost 300 million 350 million and US ਦੇ ਵਿੱਚ ਉਹ they give 1 million green cards almost approximately 1 year and ਅਸੀਂ ਇੰਨਾ ਛੋਟਾ ਮਤਲਬ population ਨਾਲ ਫਿਰ ਵੀ ਇੰਨਾ ਜ਼ਿਆਦਾ PRs ਹਰ ਸਾਲ ਅਸੀਂ ਬਣਾਉਂਦੇ ਨੇ so if you compare it it's very clear ਕਿ ਕੈਨੇਡਾ ਵਿੱਚ ਅਸੀਂ ਜਾਣਦੇ ਨੇ ਕਿ immigration ਇੱਕ ਬਹੁਤ ਵੱਡੀ ਚੀਜ਼ ਹੁੰਦੀ ਆ and it's not that ਕਿ ਅਸੀਂ ਬਸ ਇੱਕ ਦਿਨ ਬੰਦ ਕਰਾਵਾਂਗੇ it's impossible that will destroy everything ਜੇ ਤੁਸੀਂ ਨੋਟਿਸ ਦੇਖਦੇ ਨੇ ਜੋ last Thursday ਉਹਨਾਂ ਨੇ ਅਨਾਉਂਸ ਕੀਤਾ ਸੀ ਉਹਦੇ ਵਿੱਚ basically excuse ਇਹ ਸੀ ਕਿ affordability ਕਿ ਅਸੀਂ you know ਜੋ pressures ਹੈਗੇ ਨੇ housing market ਦੇ ਵਿੱਚ general ਜੋ ਖਰਚੇ ਹੁੰਦੇ ਨੇ ਇੱਥੇ ਰਹਿਣ ਦੇ ਕਿ ਸ਼ਾਇਦ immigration ਜੇ ਅਸੀਂ ਘਟਾਤਾ ਕੋਈ balance ਹੋਣਾ ਚਾਹੀਦਾ which I don't know if that's going to be the case. Skills shortage, right? I think that's going to be the biggest problem that we see.
ਸ਼ਾਇਦ short term ਦੇ ਵਿੱਚ ਅਸੀਂ ਕੋਈ effect ਦੇਖਾਂਗੇ but ਸੋਚੋ ਕਿ there are still many people here ਇਦਾਂ ਨਹੀਂ ਹੈਗੇ ਕਿ ਸਾਰਿਆਂ ਨੂੰ deport ਕਰਾਂਗੇ of course not right government ਨੇ ਇਹ ਵੀ ਇਸ਼ਾਰਾ ਦਿੱਤਾ ਸੀ ਕਿ in terms of permanent residency ਜੇ ਅਸੀਂ economic migration ਦੀ ਗੱਲ ਕਰਦੇ ਨੇ normally express entry provincial nominee program ਕਿ express entry ਦੇ ਵਿੱਚ ਜ਼ਿਆਦਾ focus in Canada applicants ਮਤਲਬ Canadian experience class ਇੱਥੇ focus ਹੋਗਾ because ਇਹ ਜਾਣਦੇ ਨੇ ਕਿ ਕਾਫੀ ਜ਼ਿਆਦਾ population ਹੈਗੇ ਨੇ ਇੱਥੇ ਜੋ ਪਿਛਲੇ programs through Canada ਅੰਦਰ ਆਏ ਸੀ ਠੀਕ ਹੈ ਤੇ ਐਟ ਦ ਸੇਮ ਟਾਈਮ ਇਸ ਅਨਾਉਂਸਮੈਂਟ ਤੋਂ ਬਾਅਦ ਬਹੁਤ ਲੋਕਾਂ ਨੂੰ ਡਰ ਹੈ ਕਿ ਫੰਡਿੰਗ ਨੂੰ ਲੈ ਕੇ ਤਾਂ ਤੁਹਾਨੂੰ ਲੱਗਦਾ ਵੀ ਫੰਡਿੰਗ ਤੇ ਵੱਡਾ ਇੰਪੈਕਟ ਪੈਣਾ ਹੈਗਾ man so ਮੈਂ ਇੱਕ not for profit board ਤੇ ਅੰਦਰ ਮੈਂ ਬੈਠਦਾ it's called Calgary Bridge Foundation for the Youth and ਇੱਕ ਬਹੁਤ ਵੱਡਾ ਮਤਲਬ Calgary ਵਿੱਚ ਬਹੁਤ ਵੱਡਾ youth focused settlement agency ਹੈਗੇ ਨੇ and main on the a programming ਹੁੰਦਾ ਕਿ ਜੋ ਨਵੇਂ families ਇੱਥੇ ਆਉਂਦੇ ਨੇ obviously ਉਹਨਾਂ ਦੇ ਬੱਚੇ ਸਕੂਲ ਜਾਂਦੇ ਨੇ so ਹਰ ਸਕੂਲ ਦੇ ਵਿੱਚ ਇੱਕ Calgary Bridge Foundation office ਹੈਗੀ ਆ almost everyone and definitely ਸਾਡਾ ਡਰ ਇਹ ਹੈਗਾ ਕਿ ਹੁਣ ਇਹ ਜੋ announcement ਹੋਇਆ ਸੀ last week ਕਿ ਇਹ ਇੱਕ excuse ਬਣੂਗਾ ਕਿ ਅਸੀਂ funding ਨੂੰ ਘਟਾਉਣਾ ਚਾਹੁੰਦੇ ਨੇ for all these different settlement agencies and it definitely should not happen I can tell you ਕਿ ਪਿਛਲੇ 3-4 ਸਾਲ ਵਿੱਚ ਇਹ ਸਾਰੇ ਜੋ agencies ਹੈਗੇ ਨੇ they are at their maximum they are burnt out and ਜੇ ਇਹ ਫੈਸਲਾ ਬਣ ਗਿਆ ਕਿ okay ਅਸੀਂ ਹੁਣ ਇੱਕ excuse ਬਣ ਗਿਆ ਕਿ ਦੇਖੋ ਅਸੀਂ numbers ਨੂੰ ਅਸੀਂ ਬੰਦੇ ਨੂੰ ਘਟਾਉਣਾ ਚਾਹੁੰਦੇ ਨੇ immigration ਘਟਾਉਣਾ ਚਾਹੁੰਦੇ ਨੇ ਫਿਰ ਤੁਹਾਡਾ ਕੋਈ ਜ਼ਰੂਰੀ ਨਹੀਂ ਆ ਕਿ ਇੰਨੇ ਸਾਰੇ ਪੈਸੇ ਤੁਸੀਂ ਮੰਗ ਰਹੇ ਨੇ right ਤੁਸੀਂ ਪੁੱਛ ਰਹੇ ਨੇ if that happens it's going to be a devastating ਕਿਉਂਕਿ ਇਹ ਜੋ ਏਜੰਸੀਜ਼ ਹੁੰਦੇ ਨੇ ਇਹ ਸਭ ਤੋਂ like the way I explain it is ਜੇ ਅਸੀਂ ਸੋਚਦੇ ਨੇ ਕਿ overseas visa offices ਹੁੰਦੇ ਨੇ right ਉਹ processing the ਵਿੱਚ involved ਹੁੰਦੇ ਨੇ ਫਿਰ ਉਹ final ਫੈਸਲਾ ਦੇਣ ਤੋਂ ਬਾਅਦ ਬੰਦੇ ਇੱਥੇ ਆਉਂਦੇ ਨੇ ਫਿਰ where do they go next to the settlement agencies English language training work training mental health supports family integration ਇਹ ਸਾਰੇ supports ਹੁੰਦੇ ਨੇ ਪੂਰੀ community ਦੇ ਵਿੱਚ ਜੇ ਇਹ supports funding ਹੁਣ ਨਹੀਂ ਮਿਲਿਆ that will cause a worse problem on the ground I think in my eyes ਕਿਉਂਕਿ ਜਿਹੜੇ already existing ਲੋਕ ਉਹਨਾਂ ਤੋਂ services ਲੈਣਾ ਚਾਹੁੰਦੇ ਨੇ ਉਹਨਾਂ ਨੂੰ ਪ੍ਰੋਬਲਮ ਆਊਗੀ ਬਹੁਤ ਜ਼ਿਆਦਾ yeah and they're already here right they're already here ਇਦਾਂ ਨਹੀਂ ਹੈ ਕਿ again like ਕਿ ਜੋ ਅੱਜ ਦਾ numbers ਹੈਗੇ ਨੇ ਇਹ ਬਹੁਤ ਜ਼ਿਆਦਾ ਉਹ ਘਟਾਵਾਂਗੇ the plan is forward looking ਕਿ ਜੇ ਅਸੀਂ immigration like according to the government ਜੇ ਅਸੀਂ immigration ਘਟਾਉਂਦੇ ਨੇ then the idea is ਕਿ ਅਸੀਂ ਕਿਉਂਕਿ ਉਹਨਾਂ ਨੇ announcement ਕੀਤਾ ਸੀ ਕਿ ਉਹ immigration ਜੋ temporary residence numbers ਹੈਗੇ ਨੇ proportion ਉਹ 5% ਬਣਾਉਣਾ ਚਾਹੁੰਦੇ ਨੇ population ਦੇ ਵਿੱਚ ਹਜੇ I think right now it's like 7 maybe 6.5 and so ਉਹਨਾਂ ਦਾ plan ਇਹ ਹੈ ਕਿ ਹਰ ਸਾਲ ਅਸੀਂ balance ਕਰਨ ਦੀ ਕੋਸ਼ਿਸ਼ ਕਰ ਰਹੇ ਨੇ so it's not like they're kicking people out right naturally ਇਹ ਜੋ ਬੰਦੇ ਹਜੇ ਹੁਣ ਹੈਗੇ ਨੇ Canada ਵਿੱਚ ਉਹ ਰਹਿਣਗੇ majority of them at least so it'll be a problem yeah ਕਿਉਂਕਿ prime minister ਨੇ use ਕੀਤੀ ਸੀ we want our economy to catch up well who's going to make the houses man and then economy to catch up but ਕੰਮ ਵਾਲੇ ਬੰਦੇ ਕੌਣ ਹੈਗੇ ਨੇ ਇੱਥੇ honestly construction industry is so many open work permit holders or temporary residents LMIA based right for example ਜਿੱਥੇ ਬੰਦੇ ਨਹੀਂ ਹੈਗੇ ਨੇ how can you say at the same time we're going to have the economy catch up the housing crisis isn't because of immigration it's because of bad policy and the lack of foresight the lack of actually focusing on what we needed to do during that period of time ਮੈਨੂੰ ਹਜੇ ਵੀ ਯਾਦ ਹੈ ਕਿ ਮੇਰੇ 2-3 ਸਾਲ ਪਹਿਲੇ ਸਰਕਾਰ ਕਿੰਨਾ ਮਤਲਬ confidence ਨਾਲ announcements ਕਰ ਰਹੇ ਸੀ ਕਿ ਦੇਖੋ ਅਸੀਂ ਸਭ ਤੋਂ ਮਤਲਬ ਪਹਿਲੀ ਵਾਰ ਅਸੀਂ ਇੰਨੇ ਸਾਰੇ immigration numbers ਬੁਲਾ ਰਹੇ ਨੇ ਇੰਨੇ ਸਾਰੇ PR ਬੁਲਾ ਰਹੇ ਨੇ we're so proud no one's done it before ਹੁਣ ਉਹ ਕਹਿ ਰਹੇ ਨੇ okay hold on maybe we should have thought about this right I'm sure ਕਿ ਤੁਸੀਂ like almost 500,000 permanent residents ਜੇ ਤੁਸੀਂ ਬੁਲਾਉਣਾ ਚਾਹੁੰਦੇ ਨੇ I'm sure you could still manage it as long as ਕਿ proper policies ਹੈਗੇ ਸੀ ਇਹ strategy ਜੋ ਉਹਨਾਂ ਨੇ ਬਣਾਇਆ ਸੀ like this international student post graduation open work permit I actually do kind of like it the idea makes sense to me ਕਿ ਸ਼ੁਰੂ ਤੋਂ bring people who are going to be trained to build in the economy ਜੇ ਅਸੀਂ 3 ਸਾਲ ਪਹਿਲੇ ਇਹ ਕੀਤਾ think about all those graduates who would be in the market right now trained ready to go open work permit holders too so they don't have to deal with the LMIA abuse or any of those issues
right? Think about it. It'd be crazy. ਤੇ ਜਤਿਨ ਜੀ ਅਗਲਾ ਸਵਾਲ ਤਾਂ ਇਹ ਹੈ ਵੀ PNP ਐਕਸਪ੍ਰੈਸ਼ਨ ਆਫ ਇੰਟਰਸਟ ਦੇ ਡਰਾਜ਼ ਨਿਕਲਨੇ ਸੀਗੇ, ਉਹ ਨਿਕਲ ਗਏ ਨੇ, ਕਦੋਂ ਨਿਕਲਨੇ ਨੇ? Basically, ਇੱਕ ਮਹੀਨਾ ਪਹਿਲੇ ਜੋ ਪ੍ਰੋਵਿੰਸ਼ੀਅਲ ਸਰਕਾਰ ਹੈਗੇ ਨੇ ਐਲਬਰਟਾ ਵਿੱਚ, ਉਹਨਾਂ ਨੇ ਅਨਾਊਂਸਮੈਂਟ ਕੀਤੀ ਸੀ ਕਿ ਇੱਕ ਨਵਾਂ ਹੁਣ ਸਿਸਟਮ ਉਹ ਸ਼ੁਰੂ ਕਰ ਰਹੇ ਨੇ, ਐਕਸਪ੍ਰੈਸ਼ਨ ਆਫ ਇੰਟਰਸਟ, ਜਿਹਦੇ ਵਿੱਚ ਸਾਰੇ ਜੋ ਐਲਬਰਟਾ PNP ਪ੍ਰੋਗਰਾਮ ਦੇ ਵਿੱਚ ਆਪਣਾ ਨਾਂ ਲਗਾਉਣਾ ਚਾਹੁੰਦੇ ਨੇ, ਉਹ ਇੱਕ ਸਿਸਟਮ ਪੋਰਟਲ ਤੁਸੀਂ ਸਮਝ ਲਓ ਉਹਨਾਂ ਨੇ ਬਣਵਾਇਆ ਸੀ। ਐਂਡ at that time ਸਰਕਾਰ ਨੇ ਇਹ ਅਨਾਊਂਸਮੈਂਟ ਬਣਵਾਇਆ ਸੀ ਕਿ ਦੇਖੋ ਉਹ ਸੋਚ ਰਹੇ ਨੇ ਕਿ ਅਰਾਊਂਡ ਦੀ ਐਂਡ ਆਫ ਅਕਟੂਬਰ अर्ਲੀ ਨਵੰਬਰ ਇਹ ਡਰਾਜ਼ ਉਹ ਸ਼ੁਰੂ ਕਰਾਂਗੇ। ਤਾਂ ਹਜੇ ਤੱਕ ਕੋਈ ਨਿਊਜ਼ ਨਹੀਂ ਆਈ, ਕੋਈ ਖਬਰ ਨਹੀਂ ਆਇਆ ਇਸ ਟੌਪਿਕ ਦੇ ਉੱਤੇ, ਬਟ ਅਸੀਂ ਸੋਚ ਰਹੇ ਕਿ ਇਸੀ ਹਫਤੇ ਅਸੀਂ ਦੇਖਾਂਗੇ। ਐਂਡ ਇਟ ਵਿਲ ਬੀ ਇੰਟਰਸਟਿੰਗ ਕਿਉਂਕਿ ਕਾਫੀ ਲੋਕ ਹੁਣ ਜਾਣਦੇ ਨਹੀਂ ਕਿ ਜੇ ਉਹਨਾਂ ਦਾ ਕੀ ਚਾਂਸਸ ਹੈਗੇ ਨੇ ਸਿਲੈਕਸ਼ਨ ਹੋਣ ਦੇ, ਐਂਡ ਅਲਟੀਮੇਟਲੀ ਅਸੀਂ ਵੀ ਨਹੀਂ ਜਾਣਦੇ ਨੇ ਜੋ ਵਕੀਲ ਹੈਗੇ ਨੇ। ਬਸ ਦੇਖਣਾ ਪਊਗਾ ਕਿ ਹੁਣ ਕਿਹੜੀ ਇੰਡਸਟਰੀ ਵਿੱਚ ਫੋਕਸ ਹੋ ਰਿਹਾ ਹੁਣ ਇਮੀਗ੍ਰੇਸ਼ਨ, ਜੋ ਐਲਬਰਟਾ ਇਮੀਗ੍ਰੇਸ਼ਨ ਪ੍ਰੋਗਰਾਮ ਹੈਗੇ ਨੇ ਉਹਨਾਂ ਦੇ ਉੱਤੇ, ਐਂਡ ਜਨਰਲੀ from there ਸਾਨੂੰ ਪਤਾ ਲੱਗ ਜੂਗਾ ਕਿ ਹੁਣ ਪ੍ਰਾਇਰਿਟੀਜ਼ ਕੀ ਬਣਾਂਗੇ। ਸੋ ਰਾਈਟ ਨਾਓ ਆਈ ਨੋ ਜੋ ਵੀ originally ਐਲਬਰਟਾ opportunity stream ਵਿੱਚ ਕੁਆਲੀਫਾਈ ਹੁੰਦੇ ਸੀ ਜਾਂ rural renewal stream ਵਿੱਚ ਕੁਆਲੀਫਾਈ ਹੁੰਦੇ ਸੀ, ਸਾਰੇ ਹੁਣ ਇਹ ਪੂਲ, ਫॉर ਐਗਜ਼ਾਮਪਲ ਸਾਡੇ ਆਫਿਸ ਵਿੱਚ 2-3 ਕਲਾਇੰਟਸ ਹੈਗੇ ਨੇ ਜੋ almost not maximum but pretty close, high points ਮਿਲਣਾ ਚਾਹੀਦਾ, but we know ਕਿ ਉਹਨਾਂ ਦਾ ਜੋ ਕੰਮ ਦਾ ਹਿਸਟਰੀ ਹੈ, ਫॉर ਐਗਜ਼ਾਮਪਲ ਆਫਿਸ ਵਿੱਚ ਕੰਮ ਕਰ ਰਹੇ ਨੇ ਕੋਈ ਵੀ ਪੋਜੀਸ਼ਨ ਵਿੱਚ, ਰਾਈਟ? At the same time ਸਰਕਾਰ ਕਹਿੰਦੇ ਕਿ ਉਹ hospitality, tourism ਵਿੱਚ ਫੋਕਸ ਕਰ ਰਹੇ ਨੇ, policing ਵਿੱਚ ਫੋਕਸ ਕਰਨੇ, ਸ਼ਾਇਦ construction industry, labor force ਉੱਥੇ ਫੋਕਸਿਸ ਹੋਵਾਂਗੇ। So we'll have to wait and see, but it will be big news. ਫਿਰ ਥੋੜਾ ਜਿਹਾ ਹੋਰ ਪਤਾ ਲੱਗ ਜਾਓ, ਹੋਰ ਗੱਲਾਂ ਕਲੀਅਰ ਹੋ ਜਾਵਾਂਗੇ ਕਿ what's the direction we're heading in. ਠੀਕ ਹੈ ਜਸਨ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੇ ਸਾਰੀ ਐਕਸਪਰਟੀਜ਼ ਸ਼ੇਅਰ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। Oh, of course, always my pleasure. Thank you. Thank you.